देव नारायण बोर्ड के अध्यक्ष ओम प्रकाश बड़ाना ने लोकसभा हलका खन्ना में मीडिया से बातचीत में दावा किया है कि लोकसभा चुनाव में प्रदेश की 13 सीटें भाजपा जीतेगी। लोकसभा हलका फतेहगढ़ साहिब की सीट के बारे में उन्होंने दावा किया है कि गेजाराम वाल्मीकि को जहां की जनता भारी मात्रा में वोट डालकर उन्हें लोकसभा में भेजेगी। ਤੁਸੀਂ ਦੇਖ ਰਹੇ ਹੋ ਕਿ ਭਾਜਪਾ ਕਾਰਿਆਕਰਤਾਵਾਂ ਅੱਜ ਗੋਲਡਨ ਗ੍ਰੈਂਡ ਕਲੱਬ ਦੇ ਵਿੱਚ ਇਕੱਠੇ ਹੋਏ ਨੇ। ਅੱਜ ਸਥਾਨਕ ਗੋਲਡਨ ਗ੍ਰੈਂਡ ਕਲੱਬ ਦੇ ਵਿੱਚ ਰਾਜਸਥਾਨ ਦੇ ਮੰਤਰੀ ਓਮ ਪ੍ਰਕਾਸ਼ ਜੀ ਬਡਾਲਾ ਜਿਹੜੇ ਨੇ ਅੱਜ ਵਿਸ਼ੇਸ਼ ਤੌਰ ਤੇ ਕਾਰਿਆਕਰਤਾਵਾਂ ਦੀ ਬੈਠਕ ਲੈਣ ਵਾਸਤੇ ਪੂਰੇ ਪਹੁੰਚੇ ਹੋਏ ਨੇ। ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਜੋ ਸਾਡੇ ਗੇਜਾਰਾਮ ਜੀ ਉਮੀਦਵਾਰ ਨੇ ਉਹਨਾਂ ਦੇ ਪ੍ਰਚਾਰ ਵਾਸਤੇ ਵੀ ਜਿਹੜੀ ਹੈ ਅੱਜ 2 ਵਜੇ ਮੋਟਰਸਾਈਕਲ ਰੈਲੀ ਕੱਢੀ ਜਾ ਰਹੀ ਹੈ। देखिए 2014 के बाद जिस प्रकार आदरणीय प्रधानमंत्री श्री नरेंद्र मोदी जी के नेतृत्व में देश में जो आमूलचूल परिवर्तन हुआ और जिस प्रकार का आशीर्वाद भारतीय जनता पार्टी पर देश की जनता ने दिया, उसी का परिणाम है कि पिछले 10 वर्षों में नरेंद्र मोदी जी के नेतृत्व में भारत एक विकसित राष्ट्र की श्रेणी में आकर खड़ा हुआ है। मैं केवल इतना कहना चाहूंगा, जिस प्रकार 2047 में इस भारत को एक विकसित भारत बनाने का संकल्प आदरणीय प्रधानमंत्री जी ने लिया है, देश की 140 करोड़ जनता उन पर विश्वास करती है और उनके नेतृत्व में निश्चित रूप से इस बार पुनः तीसरी बार देश के प्रधानमंत्री के रूप में नरेंद्र मोदी जी को बिठाने के लिए तैयार है। फतेहगढ़ साहिब के अंदर भी भारतीय जनता पार्टी का जो उत्साह देखने को मिलता है वो काबिले तारीफ है। इस पूरे लोकसभा की जनता इस बात के लिए आदरणीय प्रधानमंत्री जी के लिए कृतज्ञ है, क्योंकि ये जो लोकसभा है जिन साहिब जादो के नाम से जानी जाती है, उन जोरावर सिंह फतेह सिंह जी को इस देश के अंदर सम्मान देने का काम, उनके बलिदान को देश की जनता और दुनिया की जनता तक लाने का काम किसी ने किया है तो भारतीय जनता पार्टी और आदरणीय प्रधानमंत्री श्री नरेंद्र मोदी जी ने किया है। ये फतेहगढ़ साहिब की जनता भी जानती है कि जिस प्रकार धर्म संस्कृति के लिए साहिब जादो ने बलिदान दिया, उनको असली सम्मान और असली श्रद्धांजलि आदरणीय प्रधानमंत्री जी ने। पंजाब में आम आदमी पार्टी बहुत ज्यादा दावा कर रही है कि 13 की 13 सीटें जो हैं हम लेके जाएंगे। आम आदमी पार्टी का तो क्या जिक्र करना, वो तो झूठ बोलना का काम है। उनको देश की जनता को गुमराह करना, झूठ बोलना, देश की जनता को भरगलाना, यही काम है आम आदमी का। आम आदमी की जनता, आम आदमी को देश, इस प्रदेश की जनता ने देख लिया है। 6-8-10-1 साल के अंदर प्रदेश की जनता को सब कुछ पता लगा। पंजाब में किसान का विरोध कैसे मानते हो? देखिए, किसान के विरोध के बारे में मैं चूंकि पंजाब के बारे में इतना नहीं जानता, लेकिन मैं इतना जानता हूँ इस देश की आजादी के बाद में अगर किसानों के लिए किसी भी प्रकार के कदम बढ़ाने का काम किसी पार्टी ने किया तो उस पार्टी का नाम भारतीय जनता पार्टी है। बाकी लोगों ने किसानों के नाम पर राजनीति की है। देश के अंदर इतनी सरकारें आई, एक सरकार अटल बिहारी वाजपेयी जी की आई जिन्होंने किसान क्रेडिट के नाम पर किसानों के लिए योजना लाए और हर किसान को उस योजना का लाभ देने का काम किया।
देश के अंदर दूसरी ऐसी सरकार आई नरेंद्र मोदी जी के नेतृत्व में, जिन्होंने किसानों के किसान सम्मान निधि के रूप में उनके खातों में पैसा डालकर उनकी चिंता करने का काम किया। इन्हें दोनों नेताओं और इस भारतीय जनता पार्टी को छोड़कर एक भी ऐसी देश की पार्टी बता दीजिए जिसने देश के अंदर राज किया है और किसानों के नाम पर राजनीति तो की लेकिन उनके विकास के लिए कुछ प्रयास किया। 400 पार का नारा कितना कामयाब हुआ? निश्चित रूप से 400 पार का एक नारा देश के प्रधानमंत्री जी ने दिया। देखो, ये तो एक स्वाभाविक प्रक्रिया है कि हम जिस स्टेज पर पहुंचे, हमेशा आदमी पीछे की बात थोड़ी करता है। सरकार तो 272 पे बनी है, हमको 300 पार अगर देश की जनता ने पिछली बार मौका दिया तो इस बार प्रधानमंत्री जी ऐसा थोड़ी कहेंगे कि 300 कम, तो इस बार 300 के बाद तो 400 ही आता है। निश्चित रूप से 400 पार का एक जो नारा है उसकी देश की जनता ने उसको स्वीकार किया है, मोदी जी की गारंटी पर मोहर लगाने का काम किया है और पूरे देश की जनता मोदी जी को भरपूर आशीर्वाद देकर पुनः प्रधानमंत्री बनाकर इस देश की सेवा करने का मौका दे रही है। तो मेरे साथ थे ओम प्रकाश जी, जो आज विशेष तौर पे खन्ना में पहुंचे हुए, उन्होंने भाजपा के कार्यकर्ताओं की बैठक भी ली। सो मेरे नाल जिले के प्रधान चीमा जी मौजूद है। चीमा जी, की कहना चाहते हो, कैसा माहौल चल रहा है? सब तो पहला तो मैनरो साहब, तुहाडे चैनल राही जिन्हें भी सारे वर्कर साहबान से लीडरशिप बना, उन्होंने धन्यवाद बहुत बहुत। इंचार्ज खड़े ने सरदार गुरप्रीत सिंह जी पट्टी साहब, बडाणा साहब जिहड़े राजस्थान के मंत्री ने, कैबिनेट मिनिस्टर ने, उन्होंने भी लोगों को संबोधित किया। ਤੁਸੀਂ ਆਪ ਹੀ ਦੇਖ ਰਹੇ ਹੋ ਮੈਨਰੋ ਸਾਹਿਬ ਕਿੱਡਾ ਉਤਸ਼ਾਹ, ਕਿੱਡੀ ਲੋਕਾਂ 'ਚ ਉਮੰਗ ਹੈ, ਲੋਕਾਂ ਨੇ ਮਨ ਬਣਾ ਲਿਆ। ਅਸਲ 'ਚ ਮੈਨਰੋ ਸਾਹਿਬ ਲੋਕ ਇਹ ਚਾਹੁੰਦੇ ਹੈ ਕਿ ਯਾਰ ਜੇ ਪੰਜਾਬ ਦੀ ਤਰੱਕੀ, ਪੰਜਾਬ ਨੂੰ ਖੁਸ਼ਹਾਲ ਕਰਨਾ ਹੈ, ਪੰਜਾਬ ਦੇ ਕਿਸਾਨ ਦੀ ਤਰੱਕੀ ਕਰਨੀ ਹੈ, ਨੌਜਵਾਨ ਦੀ ਤਰੱਕੀ ਕਰਨੀ ਹੈ, ਗਰੀਬਾਂ ਨੂੰ ਦੱਬੇ ਕੁਚਲੇ ਲੋਕਾਂ ਨੂੰ ਕੋਈ ਸਹਾਇਤਾ ਦੇਣੀ ਹੈ ਤਾਂ ਸੈਂਟਰ ਗੌਰਮੈਂਟ ਦੀ ਸਹਾਇਤਾ ਤੋਂ ਬਿਨਾਂ, ਗੈਂਟਰ ਮੌਕ ਸੈਂਟਰ ਗੌਰਮੈਂਟ ਦੀ ਜਿਹੜੀ ਸਰਕਾਰ ਉੱਥੇ ਚੱਲ ਰਹੀ ਹੈ ਉਹਦੀ ਸਹਾਇਤਾ ਤੋਂ ਬਿਨਾਂ ਪੰਜਾਬ ਦੀ ਤਰੱਕੀ ਨਹੀਂ ਹੋ ਸਕਦੀ। ਪੰਜਾਬ ਦੀ ਪਟੜੀ ਤਾਂ ਜਿਹੜੀ ਹੈਗੀ ਸੀ ਗੱਡੀ ਚਾਰੂ ਲੀਹ ਤੋਂ ਲੈ ਚੁੱਕੀ ਥੱਲੇ, ਅੱਜ ਪਿਛਲੇ 2.25 ਸਾਲ ਵਿੱਚ 80,000 ਕਰੋੜ ਕਰਜ਼ਾ, 4.25 ਲੱਖ ਕਰੋੜ ਕਰਜ਼ਾ ਪਿਛਲੇ ਸਮੇਂ ਵਿੱਚ। ਜੇ ਸਰਕਾਰ ਇੱਦਾਂ ਹੀ ਚੱਲਦੀ ਰਹੀ, ਲੋਕਾਂ ਨੂੰ ਇੱਦਾਂ ਹੀ ਗੁੰਮਰਾਹ ਕਰਦੀ ਰਹੀ, ਜਿਹੜੀਆਂ ਗੱਲਾਂ ਕਹੀਆਂ ਉਹ ਪੂਰੀ ਵਾਅਦੇ ਵਫਾ ਨਹੀਂ ਹੋਏ। ਸੋ ਹੁਣ ਮੋਦੀ ਸਾਹਿਬ ਦੀ ਲਹਿਰ ਚੱਲ ਰਹੀ ਆ, ਤੁਸੀਂ ਆਪਣੇ ਆਪ ਰਿਜ਼ਲਟ ਦੇਖੋਗੇ, ਬਹੁਤ ਜ਼ਬਰਦਸਤ ਰਿਜ਼ਲਟ ਆਊਗਾ ਲੋਕ ਸਭਾ ਫਤਿਹਗੜ੍ਹ ਸਾਹਿਬ ਦਾ, ਪੰਜਾਬ ਦਾ ਰਿਜ਼ਲਟ ਬਹੁਤ ਅੱਛਾ ਆਊਗਾ, ਲੋਕਾਂ ਤੋਂ ਉਤਸ਼ਾਹ। ਤੁਸੀਂ ਦੇਖੋ ਛੋਟੀ ਛੋਟੀ ਮੀਟਿੰਗ ਬੁਲਾਉਂਦੇ ਕਿੰਨਾ ਉਤਸ਼ਾਹ ਹਾਲ ਭਰ ਜਾਂਦਾ ਮਿੰਟਾਂ ਵਿੱਚ। ਬੜੀ ਮਿਹਨਤ ਹੈ ਸਾਰੀ ਟੀਮ ਦੀ, ਜਿਹੜੀ ਬੀਜੇਪੀ ਦੀ ਟੀਮ ਕਰ ਰਹੀ ਉਹਦੀ ਬਹੁਤ ਵੱਡੀ ਮਿਹਨਤ ਹੈ, ਔਰ ਸਭ ਤੋਂ ਵੱਡੀ ਮਿਹਨਤ ਸਾਡੇ ਇੰਚਾਰਜ ਕਨਵੀਨਰ ਸਾਹਿਬ ਦਿਨ ਰਾਤ ਇੱਥੇ ਮਿਹਨਤ ਕਰ ਰਹੇ, ਲੋਕਾਂ ਨਾਲ ਜੁੜੇ ਹੋਏ, ਲੋਕਾਂ ਦੇ ਦੁੱਖ ਸੁੱਖ ਨੂੰ ਬੀਜੇਪੀ ਚੰਗੀ ਤਰ੍ਹਾਂ ਸਮਝਦੀ। ਸੋ ਸਾਡੀ ਸਰਕਾਰ ਪੱਕੀ ਬਣੀ ਤਾਂ ਹੈ ਹਿੰਦੁਸਤਾਨ ਦੇ ਵਿੱਚ। ਪੱਟੀ ਸਾਹਿਬ ਕਿਵੇਂ ਲੱਗਦਾ, ਕਿਉਂਕਿ ਸੀਟ ਜਿਹੜੀ ਹੈ ਕੁਛ ਜ਼ਿਆਦਾ ਲੇਟ ਮਿਲੀ, ਪਿੰਡਾਂ ਦੇ ਵਿੱਚ ਜਾਣ ਦਾ ਜ਼ਿਆਦਾ ਮੌਕਾ ਨਹੀਂ ਮਿਲਿਆ, ਕੀ ਲੱਗਦਾ? ਨਹੀਂ, ਇਹ ਤੁਹਾਡੀ ਗੱਲ ਠੀਕ ਆ, ਸੀਟ ਜ਼ਰੂਰ ਲੇਟ ਤੈਅ ਹੋਈ, ਪਰ ਜੋ ਬੀਜੇਪੀ ਦਾ ਸਟਰਕਚਰ ਆ ਉਹ ਤਾਂ ਬਹੁਤ ਚਿਰ ਪਹਿਲਾਂ ਦਾ ਪਿੰਡ ਪੱਧਰ ਤੱਕ, ਬੂਥ ਪੱਧਰ ਤੱਕ ਬਣ ਚੁੱਕਿਆ। ਸਾਰਿਆਂ ਨੇ ਉਹ 'ਚ ਮਿਹਨਤ ਕੀਤੀ, 4-5 ਜ਼ਿਲ੍ਹੇ ਸਾਡੇ ਪੈਂਦੇ ਨੇ ਉਹਦੇ, ਜਿੱਥੋਂ ਤੱਕ ਇਸ ਸੰਬੰਧ ਇਸ ਖੰਨੇ ਜ਼ਿਲ੍ਹੇ ਦਾ ਕੰਮ ਆ, ਸਰਦਾਰ ਭੁਪਿੰਦਰ ਸਿੰਘ ਚੀਮਾ ਜੋ ਜ਼ਿਲ੍ਹੇ ਦੇ ਪ੍ਰਧਾਨ ਨੇ, ਇਹਨਾਂ ਦੀ ਰਹਿਨੁਮਾਈ ਹੇਠ ਅਸੀਂ ਸਾਰੇ ਜ਼ਿਲ੍ਹੇ ਦੇ ਵਿੱਚ ਅਤੇ ਸਪੈਸ਼ਲੀ ਖੰਨੇ ਹਲਕੇ ਦੇ ਵਿੱਚ ਹਰ ਵਾਰਡ ਦੇ ਵਿੱਚ ਅਤੇ ਹਰ ਪਿੰਡਾਂ ਦੇ ਬੂਥ ਤੱਕ ਅਸੀਂ ਪਹੁੰਚ ਕੀਤੀ ਹੈ। ਸੋ ਜਦੋਂ ਤੁਹਾਡੇ ਕੋਲ ਸਟਰਕਚਰ ਇੰਨਾ ਮਜ਼ਬੂਤ ਹੋਵੇ, ਕੈਂਡੀਡੇਟ 10 ਦਿਨ ਪਹਿਲਾਂ ਅਨਾਊਂਸ ਹੋਵੇ, 10 ਦਿਨ ਬਾਅਦ 'ਚ ਹੋਵੇ, ਤਾਂ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ। ਅਤੇ ਉਸ ਤੋਂ ਵੀ ਉੱਪਰ ਸਾਡੇ ਕੋਲੋਂ ਜੋ ਸਾਨੂੰ ਕੈਂਡੀਡੇਟ ਮਿਲੇ, ਗੇਜਾ ਰਾਮ ਜੀ ਵਾਲਮੀਕੀ, ਇਹ ਇੱਕ ਯੂਨੀਅਨ ਦੇ ਵਿੱਚੋਂ ਪੈਦਾ ਹੋਏ ਲੀਡਰ ਨੇ, ਅਤੇ ਇਹਨਾਂ ਦਾ ਪਿੰਡਾਂ ਦੇ ਵਿੱਚ ਪਹਿਲਾਂ ਹੀ ਸਹਿਚਾਰ, ਅਤੇ ਇਹਨਾਂ ਨੇ ਆਪਣੇ ਹੀ ਯੂਨਿਟ ਬੜੇ FCA 'ਚ ਵੀ ਪਹਿਲਾਂ ਰਹੇ ਨੇ, ਉਸ ਤੋਂ ਬਾਅਦ ਆਪਣੀ ਵਾਲਮੀਕੀ ਸਭਾ ਦੇ ਵਿੱਚ ਵੀ ਰਹੇ ਨੇ, ਤਾਂ ਬਹੁਤ ਸਾਰੇ ਯੂਨਿਟ ਨੇ, ਤਾਂ ਸਾਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪੈਣਾ ਵੀ ਕੈਂਡੀਡੇਟ ਲੇਟ ਅਨਾਊਂਸ ਹੋਇਆ। ਦੂਸਰਾ, ਜੋ
ਸਾਡੀ ਖੰਨੇ ਦੇ ਵਿੱਚ ਤਿਆਰੀ ਆ ਹਲਕੇ ਦੇ ਵਿੱਚ ਉਹ ਪੂਰੀ ਪੁਰਜ਼ੋਰ ਬਹੁਤ ਅੱਛੇ ਤਰੀਕੇ ਨਾਲ ਹੋਈ ਹੈ ਅਤੇ ਮੈਂ ਨਾਲ ਦੀ ਨਾਲ ਸਾਰੀ ਜਨਤਾ ਨੂੰ ਇਹ ਕਹਿਣਾ ਚਾਹੂੰਗਾ ਚਾਹੇ ਉਹ ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕੇ ਦੇ ਵਸਨੀਕ ਹੋਣ ਚਾਹੇ ਤੁਸੀਂ ਤੁਹਾਡਾ ਚੈਨਲ ਬਹੁਤ ਸਾਰੇ ਲੋਕ ਦੇਖਦੇ ਨੇ ਇਸ ਹਲਕੇ ਤੋਂ ਬਾਹਰ ਵੀ ਦੇਖਦੇ ਉਹਨਾਂ ਸਾਰਿਆਂ ਨੂੰ ਵੀ ਮੈਂ ਬੇਨਤੀ ਕਰੂੰਗਾ ਵੀ ਇੱਕ ਇੱਕ ਵੋਟ ਆਪਾਂ ਬੀਜੇਪੀ ਨੂੰ ਪਾਈਏ ਇਹਦਾ ਕਾਰਨ ਇਹ ਆ ਵੀ 2014 ਤੋਂ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣੇ ਲਗਾਤਾਰ 10 ਸਾਲ ਹੋ ਗਏ ਅਤੇ ਉਹਨਾਂ ਨੇ ਹਿੰਦੁਸਤਾਨ ਦੇ ਲਈ ਬਹੁਤ ਕੰਮ ਕੀਤੇ ਪਰ ਸਾਡੀ ਬਦਕਿਸਮਤੀ ਜਿਹੜਾ ਤਾਂ ਸਿੱਧੇ ਕੰਮ ਕਰਨੇ ਉਹ ਕਰੀ ਜਾਂਦੇ ਨੇ ਪਰ ਜਿਹੜੇ ਸਰਕਾਰਾਂ ਦੇ ਰਾਹੀਂ ਹੁੰਦੇ ਨੇ ਜਿਵੇਂ ਪੰਜਾਬ ਦੇ ਵਿੱਚ ਸਾਡੀ ਸਰਕਾਰ ਨੇ ਉਹ ਹਰ ਉਹ ਸਕੀਮ ਨੂੰ ਰੋਕਦੇ ਨੇ ਵਿਘਨ ਪਾਉਂਦੇ ਨੇ ਵੀ ਮੋਦੀ ਸਾਹਿਬ ਦੇ ਕੰਮ ਲੋਕਾਂ ਤੱਕ ਨਹੀਂ ਪਹੁੰਚਣੇ ਚਾਹੀਦੇ ਅਤੇ ਜੇ ਇੱਥੇ ਸਾਡੀ ਸਰਕਾਰ ਹੋਊਗੀ ਤਾਂ ਲੋਕਾਂ ਅਸੀਂ ਜੋ ਉੱਪਰੋਂ ਸਾਰੀਆਂ ਸਹੂਲਤਾਂ ਉਹਦੀਆਂ ਥੱਲੇ ਪਹੁੰਚਾਈਏ ਅਤੇ ਪੰਜਾਬ ਨੂੰ ਹੋਰ ਤਰੱਕੀ ਦੇ ਲੀਹਾਂ 'ਤੇ ਚੜ੍ਹਾਈਏ ਅਤੇ ਇਹਦੇ ਲਈ ਉਹ ਮੈਂ ਬੇਨਤੀ ਕਰੂੰਗਾ ਅੱਜ ਲੋਕ ਸਭਾ ਦੇ ਰਾਹੀਂ ਸਾਨੂੰ ਬੀਜ ਦੇਣਾ ਚਾਹੀਦਾ ਬੀਜੇਪੀ ਦਾ ਪੰਜਾਬ ਦੇ ਵਿੱਚ ਜਿਹੜਾ 2027 ਦੇ ਵਿੱਚ ਇੱਕ ਸਰਕਾਰ ਦੇ ਰੂਪ 'ਚ ਇਹ ਉਂਗਰੇ ਅਤੇ ਪੰਜਾਬ ਦਾ ਵੀ ਭਲਾ ਹੋ ਸਕੇ ਸੋ ਮੈਂ ਬਾਹਲਾ ਲੰਬਾ ਨਾ ਜਾਂਦਾ ਹੋਇਆ ਇੱਕ ਗੱਲ ਇਹ ਕਹੂੰਗਾ ਵੀ ਅਸੀਂ ਉਸ ਪਾਰਟੀ ਵੱਲੋਂ ਅਸੀਂ ਅੱਜ ਇੱਥੇ ਚੀਮਾ ਸਾਹਿਬ ਨੇ ਵੀ ਅਨਾਊਂਸ ਇੱਥੇ ਕੀਤਾ ਆ ਇੱਕ ਯੂਥ ਦੀ ਮੋਟਰਸਾਈਕਲ ਬਾਈਕ ਰੈਲੀ 30 ਤਰੀਕ ਨੂੰ ਸਵੇਰੇ ਦੁਪਹਿਰੇ 1 ਵਜੇ ਸ਼ੁਰੂ ਕਰਾਂਗੇ ਉਹਦਾ ਸਥਾਨ ਇਕੱਠੇ ਹੋਣ ਦਾ ਆ GTB ਮਾਰਕੀਟ ਸੋ ਜੋ ਵੀ ਭਾਜਪਾ ਨੂੰ ਜੋ ਵੀ ਦੇਸ਼ ਨੂੰ ਪਿਆਰ ਕਰਦਾ ਅਤੇ ਪੰਜਾਬ ਲਈ ਫਿਕਰਮੰਦ ਆ ਮੇਰੀ ਉਹਨਾਂ ਸਾਰਿਆਂ ਨੂੰ ਬੇਨਤੀ ਆ ਵੀ ਉਹ ਸਾਰੇ ਜਣੇ ਉੱਧਰ ਵੱਧ ਚੜ੍ਹ ਕੇ ਉਸ ਯੂਥ ਰੈਲੀ ਦੇ ਵਿੱਚ ਭਾਗ ਲੈਣ ਬਹੁਤ ਬਹੁਤ ਧੰਨਵਾਦ ਸੋ ਮੇਰੇ ਨਾਲ ਸੀ ਜ਼ਿਲ੍ਹਾ ਪ੍ਰਧਾਨ ਚੀਮਾ ਜੀ ਅਤੇ ਨਾਲ ਭੱਟੀ ਸਾਹਿਬ ਇਹਨਾਂ ਨੇ ਜਿਹੜੀ 30 ਤਰੀਕ ਦੀ ਗੱਲ ਕੀਤੀ ਹੈ ਕਿ 30 ਤਰੀਕ ਨੂੰ ਇੱਕ ਵਿਸ਼ਾਲ ਮੋਟਰਸਾਈਕਲ ਯਾਤਰਾ ਜਿਹੜੀ ਖੰਨੇ ਦੇ ਵਿੱਚ ਕੱਢੀ ਜਾ ਰਹੀ ਹੈ ਉਹਦੇ ਵਿੱਚ ਇਹਨਾਂ ਨੇ ਅਪੀਲ ਵੀ ਕੀਤੀ ਹੈ ਲੋਕਾਂ ਨੂੰ ਕਿ ਜਿਹੜੇ ਹੈ ਹੋ ਬਵਾ ਕੇ ਉਸ ਯਾਤਰਾ ਦੇ ਵਿੱਚ ਪਹੁੰਚੋ ਇਸ ਤੋਂ ਇਲਾਵਾ ਜਿਹੜੀ ਮੋਦੀ ਸਾਹਿਬ ਦੇ ਕੰਮਾਂ ਬਾਰੇ ਵੀ ਜਿਹੜੀ ਹੈ ਇਹਨਾਂ ਨੇ ਗੱਲਬਾਤ ਕੀਤੀ ਹੈ ਕੈਮਰਾਮੈਨ ਜੁਗਨੂ ਦੇ ਨਾਲ ਮੈਂ ਰਾਜ ਮੈਨਰੋ ਯੂਨੀਵਰਸਲ ਨਿਊਜ਼ ਨੈਸ਼ਨ ਖੰਨਾ